ਅੰਮ੍ਰਿਤਸਰ ਵਿੱਚ ਸੁਵਿਧਾ ਸੈਂਟਰਾਂ ਦੇ ਕਰਮਚਾਰੀਆਂ ਵੱਲੋਂ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਸੰਬੰਧੀ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਪਿਛਲੇ 12 ਸਾਲਾਂ ਤੋਂ ਤਨ ਮਨ ਤੋਂ ਮਿਹਨਤ ਕਰਕੇ ਸੁਵਿਧਾ ਸੈਂਟਰਾਂ ਵਿੱਚ ਲੋਕਾਂ ਨੂੰ ਵਧੀਆ ਸੇਵਾਵਾਂ ਦੇ ਰਹੇ ਨੇ, ਪਰ ਪਿਛਲੀ ਅਕਾਲੀ ਭਾਜਪਾ ਸਰਕਾਰ ਨੇ ਇਹਨਾਂ ਸੁਵਿਧਾ ਸੈਂਟਰਾਂ ਦਾ ਜ਼ਿੰਮਾ ਕਿਸੇ ਪ੍ਰਾਈਵੇਟ ਕੰਪਨੀ ਨੂੰ ਸੌਂਪ ਦਿੱਤਾ ਹੈ ਅਤੇ ਪਿਛਲੇ 12 ਸਾਲਾਂ ਤੋਂ ਸੁਵਿਧਾ ਸੈਂਟਰਾਂ ਵਿੱਚ ਕੰਮ ਕਰ ਰਹੇ ਮੁਲਾਜ਼ਮਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ ਅਤੇ ਕੰਪਨੀ ਵੱਲੋਂ ਨਵੇਂ ਸਟਾਫ ਦੀ ਭਰਤੀ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਉਹਨਾਂ ਨੇ ਮੌਜੂਦਾ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਪੰਜਾਬ ਦੇ ਸੁਵਿਧਾ ਸੈਂਟਰਾਂ ਦੇ 1158 ਕਰਮਚਾਰੀ ਜੋ ਕਿ ਬੇਰੋਜ਼ਗਾਰ ਹੋ ਗਏ ਨੇ ਨੂੰ ਸਰਕਾਰੀ ਵਿਭਾਗ ਦੇ ਸੇਵਾ ਕੇਂਦਰਾਂ ਵਿੱਚ ਭਰਤੀ ਕੀਤਾ ਜਾਵੇ। ਸਰ ਕੀ ਨਾਮ ਤੁਹਾਡਾ? ਲਵਪ੍ਰੀਤ ਸਿੰਘ ਜੀ। ਕੀ ਗੱਲਬਾਤ ਹੈ ਸਰ? ਅਸੀਂ ਸੁਵਿਧਾ ਸੈਂਟਰ ਜਥੇਬੰਦੀ ਦੇ ਮੁਲਾਜ਼ਮ ਹਾਂ। ਅਸੀਂ ਅੱਜ ਮੰਗ ਪੱਤਰ ਏਸੀ ਸਾਹਿਬ ਦੇਣ ਵਾਸਤੇ ਆਏ ਸੀ। ਪਹਿਲਾਂ ਜਦੋਂ ਕੈਪਟਨ ਸਰਕਾਰ ਬਣੀ ਸੀ, ਕੈਪਟਨ ਸਾਹਿਬ ਨੇ ਸੁਵਿਧਾ ਸੈਂਟਰ ਹੋਂਦ ਵਿੱਚ ਲਿਆਂਦੇ ਸੀ, ਜੋ ਕਿ ਸੁਖਮਣੀ ਸੁਸਾਇਟੀ ਦੇ ਅੰਦਰ ਕੰਮ ਕਰਦੇ ਸੀ। ਜਿਹੜੀ ਸੁਖਮਣੀ ਸੁਸਾਇਟੀ ਸੀ ਉਹ ਡੀ ਸੀ ਸਾਹਿਬਾਨ ਦੇ ਅੰਦਰ ਕੰਮ ਕਰਦੇ ਸੀ, ਜਿਹਦੇ ਵਿੱਚ ਬਹੁਤ ਘੱਟ ਚਾਰਜਿਸ ਤੇ ਅਸੀਂ ਪੂਰੇ ਪੰਜਾਬ ਨੂੰ ਹਰ ਤਰ੍ਹਾਂ ਦੀ ਜਿਹੜੇ ਸਰਟੀਫਿਕੇਟ ਐਫੀਡੇਵਿਟ ਜੋ ਵੀ ਸਰਕਾਰੀ ਕੰਮ ਸੀ ਕਰਦੀ ਸੀ, ਅਤੇ ਉਹਦੇ ਉੱਤੇ ਹੀ ਉਹਦੇ 'ਚ ਆਪਣੀ ਸਾਡੀਆਂ ਤਨਖਾਹਾਂ ਨਿਕਲਦੀਆਂ ਸੀ। ਉਹਦੇ ਵਿੱਚੋਂ 15% ਸਰਕਾਰ ਨੂੰ ਜਾਂਦਾ ਸੀ। ਸਰਕਾਰ ਕੋਲ ਅਸੀਂ ਕੋਈ ਪੈਸਾ ਨਹੀਂ ਸੀ ਲੈਂਦੇ, ਨਾ ਹੀ ਆਪਣੀ ਸਟੇਸ਼ਨਰੀ ਦਾ ਕੋਈ ਤਨਖਾਹਾਂ ਦਾ। ਅਸੀਂ ਸਰਕਾਰ ਨੂੰ 15% ਦੇ ਕੇ ਵੀ ਆਪਣੀਆਂ ਸਾਡੀਆਂ ਕਾਮਯਾਬ ਰੱਖੀਆਂ ਸੀ, ਪਰ ਬਾਦਲ ਸਾਹਿਬ ਨੇ ਜਦੋਂ ਸਰਕਾਰ ਆਈ ਹੈ ਪਿਛਲੇ 1.5-2 ਸਾਲ ਤੋਂ ਉਹਨਾਂ ਨੇ ਸਾਨੂੰ ਸਾਡੇ ਨਾਲ ਧੋਖਾ ਕੀਤਾ। ਸਾਨੂੰ ਕਹਿੰਦੇ ਅਸੀਂ ਤੁਹਾਨੂੰ ਪੱਕੇ ਕਰ ਰਹੇ ਹਾਂ, ਪਰ ਬਟ ਉਹਨਾਂ ਨੇ ਕੀ ਕੀਤਾ ਕਿ ਇੱਕ ਸੁਸਾਇਟੀ ਬਣਾਈ, ਇੱਕ ਆਪਣੀ ਕੰਪਨੀ ਖੋਲ੍ਹ ਲਈ ਜਿਹਦਾ ਨਾਮ ਉਹਨਾਂ ਨੇ BLS ਰੱਖਿਆ। 2016 ਫਰਵਰੀ ਤੋਂ ਪਹਿਲਾਂ ਉਸ ਕੰਪਨੀ ਦਾ ਦੁਨੀਆ 'ਤੇ ਕੋਈ ਨਾਂ ਨਹੀਂ ਹੈਗਾ। ਉਹਨੇ ਆਪਣੀ ਕੰਪਨੀ ਤਿਆਰ ਕੀਤੀ, ਉਹਦਾ ਇਹ ਨਾਂ ਰੱਖਿਆ। ਸਾਡੇ ਕੋਲ ਸਾਰੇ ਡਾਕੂਮੈਂਟ ਲੈ ਕੇ ਕੰਪਨੀ ਨੂੰ ਦੇ ਦਿੱਤੇ, ਹੈਂਡਓਵਰ ਕਰਤੇ। ਸਾਨੂੰ ਸਤੰਬਰ ਦੀ ਅਗਸਤ ਦੀ ਤਨਖਾਹ ਦੇ ਕੇ 2016 ਸਤੰਬਰ ਨੂੰ ਕਿਹਾ ਗਿਆ ਜਾਂ ਕੰਪਨੀ ਜੁਆਇਨ ਕਰ ਲਓ ਜਾਂ ਘਰਾਂ ਨੂੰ ਚੱਲ ਜਾਓ। ਅਸੀਂ ਉਸ ਤੋਂ ਹੀ ਉਦੋਂ ਦਿਨ ਤੋਂ ਹੀ ਸੰਘਰਸ਼ ਕਰ ਰਹੇ ਹਾਂ ਪਿਛਲੇ 13 ਮਹੀਨਿਆਂ ਤੋਂ। ਬਾਦਲ ਸਾਹਿਬ ਨੇ ਸਾਨੂੰ ਬਹੁਤ ਲਾਰੇ ਲਾਏ, ਇਸ ਦੇ ਬਾਵਜੂਦ ਇਹ ਵੀ ਕਿਹਾ ਗਿਆ ਉਹਨਾਂ ਵੱਲੋਂ ਕਿ ਮੇਰਾ ਇਹ ਤੁਹਾਡਾ ਮਹਿਕਮਾ ਸੁਖਬੀਰ ਜੀ ਕੋਲ ਆ, ਜੇ ਉਹਨਾਂ ਨੇ ਮੀਟਿੰਗ ਕੀਤੀ ਤਾਂ ਉਹ ਵੀ ਕਹਿੰਦੇ ਅਸੀਂ ਤੁਹਾਡੇ 'ਤੇ ਪਰਚੇ ਕਰਾ ਦਿੰਦੇ ਹਾਂ ਜਾਂ ਸਾਡੀ ਕੰਪਨੀ ਜੁਆਇਨ ਕਰੋ। ਪਰ ਅਸੀਂ ਸੰਘਰਸ਼ ਕਰਦੇ ਰਹੇ, ਲਗਾਤਾਰ ਸੰਘਰਸ਼ ਰਹੇ। ਕੈਪਟਨ ਸਾਹਿਬ ਬਾਦਲ ਸਾਹਿਬ ਨਾਲ ਮੀਟਿੰਗਾਂ ਵੀ ਹੋਈਆਂ, ਬਾਦਲ ਸਾਹਿਬ ਨੇ ਉਲਟਾ ਇਹ ਕਹਿਤਾ ਮੁੰਡਾ ਮੇਰੀ ਅੱਖੀ ਨਹੀਂ ਮੰਨਦਾ। ਉਸ ਤੋਂ ਬਾਅਦ ਸਾਨੂੂੰ ਸਰਕਾਰ ਆਉਣ ਵਾਲੀ ਸਰਕਾਰ ਤੇ ਆਹ ਜੀ ਕੈਪਟਨ ਸਾਹਿਬ ਦੀ ਸਰਕਾਰ ਆਈ ਵੀ ਸਾਨੂੰ ਇਹ ਪੱਕੇ ਕਰਨਗੇ। ਹੁਣ ਕੈਪਟਨ ਸਾਹਿਬ ਨੂੰ ਹੀ ਪੁਰ ਜ਼ੋਰ ਅਪੀਲ ਕਰਦੇ ਹਾਂ ਕਿ ਅਸੀਂ ਸਾਨੂੰ ਤੁਹਾਡੇ 'ਤੇ ਬਹੁਤ ਆਸਾਂ ਨੇ, ਤੁਹਾਡਾ ਹੀ ਪ੍ਰੋਜੈਕਟ ਹੈ ਜਿਸ ਨੂੰ ਅਸੀਂ ਡਿਜੀਟਲ ਇੰਡੀਆ ਦੇ ਨਾਂ 'ਤੇ ਬਾਦਲ ਸਾਹਿਬ ਨੇ ਪੰਜਾਬ ਤੋਂ ਕਿੰਨੇ ਅਵਾਰਡ ਲਏ ਆ, ਉਹ ਸਾਰੇ ਅਵਾਰਡ ਦੇਣ ਵਾਲੇ ਸੁਵਿਧਾ ਮੁਲਾਜ਼ਮ ਹਾਂ, ਜੋ ਕਿ ਪੂਰੇ ਪੰਜਾਬ ਵਿੱਚ 1100 ਕੁਝ ਮੁਲਾਜ਼ਮ ਹਾਂ, ਤਿੰਨ ਗੁਣੀ ਤਨਖਾਹਾਂ 'ਤੇ ਕੰਮ ਕਰਦੇ ਰਹੇ ਹਾਂ। ਅਤੇ ਸਾਨੂੰ ਪੱਕਿਆਂ ਕੀਤਾ ਜਾਵੇ, ਸਾਨੂੰ ਸਾਡੇ ਉਸ ਮਿਹਨਤ ਦਾ ਮੁੱਲ ਦਿੱਤਾ ਜਾਵੇ। ਸਾਡੇ ਬਹੁਤ ਸਾਰੇ ਸਾਥੀ ਓਵਰੇਜ ਹੋ ਚੁੱਕੇ ਆ, ਅਸੀਂ ਇਸੇ ਚੱਕਰ ਦੇ ਵਿੱਚ ਕਿ ਸਾਨੂੰ ਇਹ ਪੱਕੇ ਹੋ ਜਾਣਾ ਵਾ। ਅਸੀਂ ਲਗਾਤਾਰ ਭਾਵੇਂ ਕੋਈ ਵੀ ਸਰਕਾਰ ਦੀ ਸਕੀਮ ਆਈ, ਬਾਦਲ ਸਰਕਾਰ ਨੇ ਇੰਨੀਆਂ ਸਕੀਮਾਂ ਲਿਆਂਦੀਆਂ, ਜੋ ਵੀ ਸਾਰੇ ਸਾਰੇ ਰਾਤ ਦੀਆਂ ਕੰਮ ਕੀਤਾ ਸੀ, ਤਾਂ ਅਸੀਂ ਕੈਪਟਨ ਸਾਹਿਬ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਡੀਆਂ ਮੰਗਾਂ ਨੂੰ ਮੰਨਿਆ ਜਾਵੇ। ਅਸੀਂ 1170 ਮੁਲਾਜ਼ਮ ਜੀ ਅੱਜ ਹੀ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ, ਤਾਂ ਜੋ ਮੁੱਖ ਮੰਤਰੀ ਪੰਜਾਬ ਸਰਕਾਰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਸਾਡਾ ਮੰਗ ਪੱਤਰ ਉੱਥੇ ਜਾਵੇ, ਉਹ ਸਾਡੀਆਂ ਮੁਸ਼ਕਿਲਾਂ ਨੂੰ ਹੱਲ ਕਰਨ, ਸਾਨੂੰ ਸਾਡਾ ਰੁਜ਼ਗਾਰ ਦੇਣ, ਤਾਂ ਜੋ ਅਸੀਂ ਪੱਕੇ ਮੁਲਾਜ਼ਮਾਂ ਵਾਂਗੂ ਨੌਕਰੀ 'ਤੇ ਬੈਠੀਏ ਅਤੇ ਉਸੇ ਤਰ੍ਹਾਂ ਲੋਕਾਂ ਨੂੰ ਸਹੂਲਤਾਂ ਦੇ ਸਕੀਏ ਥੋੜ੍ਹਿਆਂ ਪੈਸਿਆਂ 'ਤੇ। ਮੇਰਾ ਨਾਮ ਰਵਿੰਦਰ ਸਿੰਘ ਗੋਲਖ ਜੀ, ਮੈਂ ਸੁਵਿਧਾ ਸੈਂਟਰ ਦਾ ਮੁਲਾਜ਼ਮ ਹਾਂ। ਅਸੀਂ ਪਿਛਲੇ 2004 ਤੋਂ ਸਾਡੇ ਸਮੂਹ ਪੰਜਾਬ ਵਿੱਚ ਸੁਵਿਧਾ ਸੈਂਟਰ ਚੱਲਦੇ ਪਏ ਨੇ, ਪਰ ਪਿਛਲੀ ਮੌਜੂਦਾ ਸਰਕਾਰ ਨੇ, ਤਤਕਾਲੀ ਸਰਕਾਰ ਨੇ ਸੁਵਿਧਾ ਸੈਂਟਰ ਬੰਦ ਕਰਕੇ ਸੇਵਾ ਕੇਂਦਰ ਖੋਲ੍ਹ ਦਿੱਤੇ ਸੀਗੇ ਸੀ। ਚੋਣਾਂ ਦੌਰਾਨ ਕੈਪਟਨ ਅਮਰਿੰਦਰ ਸਿੰਘ ਜੀ ਅਤੇ ਹੋਰ ਸਾਥੀਆਂ ਨੁਮਾਇੰਦਿਆਂ ਨੇ, ਜੋ ਕਿ ਅੱਜ ਮੌਜੂਦਾ MLA ਅਤੇ ਮੰਤਰੀ ਹਨ, ਉਹਨਾਂ ਵੱਲੋਂ ਸਾਨੂੰ ਸਹਿਯੋਗ ਦਿੱਤਾ ਗਿਆ ਸੀ ਕਿ ਅਸੀਂ ਸਰਕਾਰ ਆਉਣ ਦੇ ਵਿੱਚ ਤੁਹਾਡਾ ਮਸਲਾ ਜ਼ਰੂਰ ਹੱਲ ਕਰਾਂਗੇ। ਪਰ 6 ਮਹੀਨੇ ਬੀਤਣ ਦੇ ਬਾਵਜੂਦ ਵੀ ਸਾਡਾ ਕੋਈ ਅਜੇ ਰੋਜ਼ਗਾਰ ਵਾਪਸ ਨਹੀਂ ਆਇਆ। ਸਾਨੂੰ ਕੁਝ ਮੰਗ ਇਹ ਕਰਦੇ ਹਾਂ ਕਿ ਸਾਡਾ ਰੋਜ਼ਗਾਰ ਵਾਪਸ ਦਿੱਤਾ ਜਾਵੇ, ਸਾਨੂੰ ਦੁਬਾਰਾ ਸੁਖਮਣੀ ਸੁਸਾਇਟੀ ਅਧੀਨ ਜੁਆਇਨ ਕਰਾਇਆ ਜਾਵੇ। ਜੇ ਸਰਕਾਰ ਅਜੇ ਨਹੀਂ ਕਰਵਾਉਣਾ ਚਾਹੁੰਦੀ ਤਾਂ ਸਾਨੂੰ ਵੱਖ ਵੱਖ ਡਿਪਾਰਟਮੈਂਟਾਂ ਵਿੱਚ ਜੋ ਅਸਾਮੀਆਂ ਖਾਲੀਆਂ ਪਈਆਂ ਹਨ, ਸਾਨੂੰ ਉਹਨਾਂ 'ਤੇ ਮੱਝ ਕਰਕੇ ਬਿਠਾਇਆ ਜਾਵੇ। 2004 ਤੋਂ ਭਾਅ ਜੀ ਸੁਵਿਧਾ ਦੇ ਅੰਡਰ ਅਸੀਂ ਕੰਮ ਕਰ ਰਹੇ ਹਾਂ, ਹੁਣ ਅਸੀਂ ਓਵਰ ਏਜ ਹੋ ਚੁੱਕੇ ਹਾਂ, ਨਾ ਅਸੀਂ ਅੱਗੇ ਜਾ ਸਕਦੇ ਹਾਂ ਨਾ ਪਿੱਛੇ, ਛੋਟੇ ਛੋਟੇ ਸਾਡੇ ਬੱਚੇ ਆ, ਉਹਨਾਂ ਦੀਆਂ ਫੀਸਾਂ ਤਾਰਨੀਆਂ ਵੀ ਮੁਸ਼ਕਲ ਹੋਈਆਂ ਸਾਡੀਆਂ। 12-12 ਸਾਲ ਅਸੀਂ ਇੱਥੇ ਇਹਨਾਂ ਦਫ਼ਤਰਾਂ ਵਿੱਚ ਕੰਮ ਕਰਕੇ, ਹੁਣ ਅਸੀਂ ਕਿੱਧਰ ਜਾਈਏ? ਇੱਕਦਮ ਸਾਨੂੰ ਕਿਹਾ ਗਿਆ ਕਿ ਜਾਂ ਤੁਸੀਂ ਕੰਪਨੀ ਜੁਆਇਨ ਕਰੋ ਅਤੇ ਜਾਂ ਤੁਸੀਂ ਘਰ ਬੈਠੋ। ਅਸੀਂ ਆਪਣਾ ਸੰਘਰਸ਼ ਜਾਰੀ ਰੱਖਿਆ ਅਤੇ ਜਾਰੀ ਰੱਖਾਂਗੇ। ਅਸੀਂ ਸਰਕਾਰ For good health, please subscribe A1 Healthcare. For better music, subscribe A1 Music. For best informational programs, please subscribe A1 Punjabi TV. And for all updated news, please subscribe A1 News.